दोस्तों तुसी सुन रहे हो मोपांसा दी लिखी कहानी प्यार करो ता इदां। इस कहानी दा अनुवाद ऋषि हिरदेपाल ने कीता है ते आवाज है जगसीर दी। दूर तक फैली हुई एक पहाड़ी ते प्राचीन शैली दी एक हवेली बनी हुई सी। वड्डे छां दा रुख उन्हूं घेरी बैठे सन। इन्हां च एक पार्क भी सी जिस च किते रुखां दा झुंड ते किते खुले मैदान दूर तक फैले हुए सन। हवेली दे मुख दरवाजे ते संगमरमर दा एक सरोवर सी जिस विच परियां दीआं मूर्तियां पाणी विच भिज रहीआं सन। कई होर सरोवर भी पहाड़ी ते बने हुए सन। इन्हां चों एक छोटी जिही जलधारा नूं इदां कढ्या गया सी जिस नाल एक सरोवर तों दूजे सरोवर तक जाण वेले पाणी लहरांदा होया प्रतीत होवे। इह हवेली हरेक पक्ष तों पुराने समें दीआं अपनीआं आलीशान ते प्यार भरीआं कहाणीआं दी गवाही दिंदी सी। नकली सिप्पियां नाल इन्हां दीआं कंधां नूं सजाया गया सी पर हरेक चीज़ प्राचीन परंपरा ते रस दा वर्णन करदी प्रतीत हुंदी सी जो दादी नूं बड़ी ही पसंद सी। इत्थों दीआं कंधां ते लुई 15 वेले दी नकाशी दे नमूने भी देखे जा सकदे सन। एक बैठक दीआं कंधां ते चरवाहियां ते सुंदरियां दे चित्र बने हुए सन। उत्थे नेड़े ही एक बहुत ही बजुर्ग औरत आराम कुरसी ते पई हुई सी। उहदे हत्थ एक पासे नूं लटके हुए सन। उहदी उम्र इन्नी ज़्यादा सी कि जे वह हिले जुले ना तो वह मरे होने का खादसा पै जाना सी। उहदीआं अखां दूर तक फैले पार्क ते टिकियां होईआं सन। इदां लगदा सी जिवें वह अतीत दीआं यादां च गवा चुकी अपनी जवानी नूं भाल रही होवे। खुली हुई बारी नाल जदों हवा दे बुल्ले आउंदे तां घाह ते फुल्लां दी खुशबू नाल लबरेज होंदे। ये मदमस्त हवा दे बुल्ले उहदे चिट्टे वालां दे नाल नाल उहदे मन दीआं डुंघाईआं च लुकीआं यादां नूं वी हलूणे भरन लई मजबूर कर रहे सन। उहदे नेड़े ही प्रिंटड कपड़े नाल सजे एक स्टूल ते एक कुड़ी बैठी हुई सी। उहदी गर्दन ते सुंदर वाल लहरा रहे सन। उह एक कपड़े ते कढ़ाई कर रही सी। उहदे चेहरे ते चिंता साफ झलकदी सी। उह भावें कढ़ाई कर रही सी पर उहदा ध्यान किसी होर दुनिया च गवाचिया होया सी। बजुर्ग ने अपना सिर चुकिया ते कुड़ी नूं कहा, धीए अखबार जो कुछ पढ़ के सुना, मैं भी देखा कि दुनिया च की कुछ होई जांदा। कुड़ी ने अखबार चक्या ते उते निगाह घुमाई ते बोली, दादी मां इहदे विच तां बस राजनीति वालियां खबरां आईआं, उहनां नूं छड्ड दिआं। हाँ हाँ छड्ड दे, कोई प्यार नाल जुड़ी खबर है तां दस। कि फ्रांस विचों प्यार ते प्यार करन वाले मुक गए, जिहड़ा पहला वांग हुण प्रेम प्रसंगां दी चर्चा नहीं हुंदी जिवें साडे समें च हुंदी सी। कुड़ी फिर काफ़ी चिर अखबार फरोलदी रही ते बोली, एक है ते इहदा सिरलेख है एक प्रेम प्रसंग। बजुर्ग दे चेहरे ते मुस्कान आ गई ते बोली, इह पढ़ के सुना। फिर कुड़ी ने पढ़ना शुरू कीता। इह तेजाब सुट्टण वाली घटना सी। एक पत्नी ने अपने पति दी रखेल तों बदला लैण लई उहदे चेहरे ते अखां नूं मचा दिता। उहनूं अदालत ने बाइज्जत बरी कर दिता जिसदी कोर्ट विच हज़ार लोकां ने भरपूर प्रशंसा कीती। दादी इको दम कुर्सी तो घूमी ते हैरानी नाल चीखदी हुई बोली, ये तो भयानक है, बहुत ही भयानक। जरा देख, शायद तेनों मेरी पसंद की कोई खबर मिल जाए। कुड़ी ने अपराधक मामलों की रिपोर्ट ते झात मारी। उन्हें पढ़िया, निराशाजनक नाटक। एक नौकरी पेशा कुड़ी ने जो नौजवान नहीं सी खुद नूं एक नौजवान के हवाले कर दिता पर वह चंगे चरित्र वाला ना निकलिया। उहदे तों बदला लैंदिआं उहने अपने प्रेमी दे गोलियां मार दित्तियां ते नौजवान सदा लई अपंग हो गया। कुड़ी नूं अदालत ने मुक्त कर दित्ता ते लोकां ने कोर्ट दे फैसले दा स्वागत कीता। इह सुण के दादी मां नूं ज़्यादा धक्का लग्गिआ ते उह कंबदी होई बोली, हुण तां लोक पागल ही हो गए ने, जवां पागल। रब ने तुहानूं प्यार वर्गा हसीन तोहफा वरदान वजों दित्ता है। जीवन च रस भरन वाली इकलौती चीज़ है प्यार। साढ़े नीरस जीवन च खुशी की इकलौती किरण है प्यार, जिसनों तेजाब ते बंदूकों नाल उस तरह दूषित किया जा रहा है जिवें स्पैनिश वाइन च किसी ने मिट्टी भुगती होवे। कुड़ी अपनी दादी के गुस्से ते बौखलाहट नूं जवां नहीं समझी। कुड़ी बोली, दादी उस औरत ने सही किया, वह उहदी पत्नी सी ते उहदा पति उहनूं धोखा दे रहा सी। दादी फिर बोली, पता नहीं अजकल दे लोग
ਕਿਉਂ ਜੇ ਵਿਚਾਰ ਇਹਨਾਂ ਦੇ ਅਲੜਾਂ ਦੇ ਦਿਮਾਗ 'ਚ ਭਰੀ ਜਾਂਦੇ ਨੇ। ਕੁੜੀ ਨੇ ਕਿਹਾ, ਪਰ ਵਿਆਹ ਤਾਂ ਪਵਿੱਤਰ ਬੰਧਨ ਹੈ ਦਾਦੀ। ਦਾਦੀ ਦਾ ਜਨਮ ਪੁਰਸ਼ ਪ੍ਰਧਾਨ ਅਤੇ ਪਿਆਰ ਭਰੇ ਯੁੱਗ ਵਿੱਚ ਹੋਇਆ ਸੀ। ਉਹਦਾ ਪਿਆਰ ਨਾਲ ਭਰਿਆ ਦਿਲ ਧੜਕ ਪਿਆ। ਉਹ ਬੋਲੀ, ਕੀ ਪਿਆਰ ਪਵਿੱਤਰ ਹੁੰਦਾ ਏ? ਧੀਏ, ਇੱਕ ਬੁੱਢੜੀ ਦੀ ਗੱਲ ਸੁਣ, ਜਿਹਨੇ 3 ਪੀੜ੍ਹੀਆਂ ਨੂੰ ਵੇਖਿਆ ਏ ਅਤੇ ਜਿਸਨੂੰ ਔਰਤ ਮਰਦ ਦੇ ਸੰਬੰਧਾਂ ਬਾਰੇ ਡੂੰਘਾ ਅਨੁਭਵ ਹੈ। ਵਿਆਹ ਅਤੇ ਪਿਆਰ 'ਚ ਕੋਈ ਸਮਾਨਤਾ ਨਹੀਂ। ਅਸੀਂ ਪਰਿਵਾਰ ਦੀ ਰਚਨਾ ਦੇ ਲਈ ਵਿਆਹ ਕਰਦੇ ਹਾਂ ਅਤੇ ਵਿਆਹ ਦੀ ਅਣਹੋਂਦ ਨੂੰ ਨਕਾਰਿਆ ਨਹੀਂ ਜਾ ਸਕਦਾ। ਹਰੇਕ ਸਮਾਜ ਇੱਕ ਜ਼ੰਜੀਰ ਵਾਂਗ ਹੈ ਅਤੇ ਪਿਆਰ ਉਹਦੀ ਇੱਕ ਕੜੀ। ਇਹਨਾਂ ਕੜੀਆਂ ਨੂੰ ਜੋੜਨ ਲਈ ਅਸੀਂ ਇਹੋ ਜਿਹੀਆਂ ਧਾਤਾਂ ਦੀ ਭਾਲ 'ਚ ਲੱਗੇ ਰਹਿੰਦੇ ਹਾਂ। ਜਦੋਂ ਅਸੀਂ ਵਿਆਹ ਕਰਦੇ ਹਾਂ ਤਾਂ ਹਰੇਕ ਚੀਜ਼ ਨੂੰ ਮਿਲਾਉਂਦੇ ਹਾਂ, ਭਾਵੇਂ ਉਹ ਹਾਲਾਤ ਹੋਣ, ਜਾਇਦਾਦ ਹੋਵੇ ਜਾਂ ਫਿਰ ਜਾਤ। ਸਾਡੀਆਂ ਨਜ਼ਰਾਂ ਆਪਸੀ ਲਾਹਾ ਲੈਣ 'ਤੇ ਟਿਕੀਆਂ ਹੋਈਆਂ ਹੁੰਦੀਆਂ ਨੇ, ਜਿਹਦੇ 'ਚ ਦੌਲਤ ਅਤੇ ਔਲਾਦ ਵੀ ਸ਼ਾਮਲ ਹੈ। ਸਮਾਜ ਸਾਨੂੰ ਵਿਆਹ ਕਰਾਉਣ ਲਈ ਮਜਬੂਰ ਕਰਦਾ ਏ, ਇਸ ਲਈ ਅਸੀਂ ਇੱਕ ਵਾਰ ਵਿਆਹ ਕਰਾਉਂਦੇ ਹਾਂ। ਪਰ ਆਪਣੇ ਜੀਵਨ 'ਚ ਅਸੀਂ ਪਿਆਰ ਕਈ ਵਾਰ ਕਰ ਸਕਦੇ ਹਾਂ। ਕੁਦਰਤ ਨੇ ਸਾਨੂੰ ਇੱਦਾਂ ਹੀ ਬਣਾਇਆ ਏ। ਵਿਆਹ ਇੱਕ ਕਾਨੂੰਨ ਹੈ ਅਤੇ ਪਿਆਰ ਮੂਲ ਪ੍ਰਵਿਰਤੀ, ਜੋ ਸਾਨੂੰ ਕਦੇ ਸਿੱਧੇ ਰਾਹ 'ਤੇ ਲੈ ਜਾਂਦਾ ਏ ਅਤੇ ਕਦੇ ਵਿੰਗੇ ਟੇਢੇ ਰਸਤਿਆਂ 'ਤੇ। ਦੁਨੀਆ ਨੇ ਸਾਡੀਆਂ ਮੂਲ ਪ੍ਰਵਿਰਤੀਆਂ 'ਤੇ ਨਿਯੰਤਰਣ ਦੇ ਲਈ ਕਾਨੂੰਨ ਅਤੇ ਅਨੁਸ਼ਾਸਨ ਰਚਿਆ ਏ। ਇਹ ਬਣਾਉਣਾ ਲਾਜ਼ਮੀ ਸੀ, ਪਰ ਮੂਲ ਪ੍ਰਵਿਰਤੀਆਂ ਹਮੇਸ਼ਾ ਹੀ ਸ਼ਕਤੀਸ਼ਾਲੀ ਰਹੀਆਂ ਨੇ। ਸਾਨੂੰ ਇਹਨਾਂ ਦਾ ਵਿਰੋਧ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹਦਾ ਸਰੋਤ ਈਸ਼ਵਰ ਹੈ, ਜਦਕਿ ਕਾਨੂੰਨ ਇਨਸਾਨ ਦੁਆਰਾ ਬਣਾਏ ਗਏ ਨੇ। ਜੇ ਅਸੀਂ ਜੀਵਨ ਵਿੱਚ ਪਿਆਰ ਦਾ ਰਸ ਨਾ ਭਰੀਏ ਤਾਂ ਜੀਵਨ ਬੋਝ ਬਣ ਕੇ ਰਹਿ ਜਾਏਗਾ। ਜੀਵਨ 'ਚ ਪਿਆਰ ਦਾ ਛਿੱਟਾ ਉਸੇ ਤਰ੍ਹਾਂ ਜ਼ਰੂਰੀ ਹੈ ਜਿੱਦਾਂ ਬੱਚੇ ਨੂੰ ਦਵਾਈ ਦੇਣ ਤੋਂ ਬਾਅਦ ਕੁਝ ਮਿੱਠਾ ਦੇਣਾ। ਕੁੜੀ ਹੈਰਾਨੀ ਨਾਲ ਅੱਖਾਂ ਪਾੜ ਦਾਦੀ ਵੱਲ ਵੇਖ ਰਹੀ ਸੀ। ਉਹ ਬੋਲੀ, ਦਾਦੀ, ਅਸੀਂ ਸਿਰਫ ਇੱਕ ਵਾਰੀ ਪਿਆਰ ਕਰ ਸਕਦੇ ਹਾਂ। ਦਾਦੀ ਨੇ ਆਪਣੇ ਕੰਬਦੇ ਹੱਥ ਨੂੰ ਹਵਾ 'ਚ ਇੱਦਾਂ ਲਹਿਰਾਇਆ ਜਿਵੇਂ ਉਹ ਬੋਗਣੀ ਅਤੇ ਪਿਆਰ ਦੇ ਦੇਵਤੇ ਨੂੰ ਦੁਬਾਰਾ ਜਗਾਉਣਾ ਚਾਹੁੰਦੀ ਹੋਵੇ। ਦਾਦੀ ਫਿਰ ਉਤੇਜਿਤ ਹੋ ਕੇ ਬੋਲੀ, ਤੁਸੀਂ ਲੋਕ ਗੁਲਾਮਾਂ ਵਾਂਗ ਹੋ ਜਵਾਂ ਸਧਾਰਨ ਲੋਕਾਂ ਵਾਂਗ। ਫਰਾਂਸੀਸੀ ਕ੍ਰਾਂਤੀ ਬਾਅਦ ਸਮਾਜ ਨੂੰ ਮਾਨਤਾ ਦੇਣਾ ਅਸੰਭਵ ਜਿਹਾ ਹੋ ਗਿਆ ਏ। ਤੁਸੀਂ ਲੋਕ ਹਰੇਕ ਕੰਮ ਨੂੰ ਵੱਡੇ ਵੱਡੇ ਸ਼ਬਦਾਂ 'ਚ ਤੋਲਣ ਲੱਗ ਜਾਂਦੇ ਹੋ ਅਤੇ ਜੀਵਨ ਦੇ ਹਰੇਕ ਅੰਗ ਨੂੰ ਕਠਿਨ ਕਰਤੱਵਾਂ ਦੇ ਬੰਧਨ 'ਚ ਬੰਨਣ ਲੱਗ ਜਾਂਦੇ ਹੋ। ਤੁਸੀਂ ਲੋਕ ਬਰਾਬਰੀ ਅਤੇ ਸਦਾ ਰਹਿਣ ਵਾਲੇ ਜਨੂੰਨ 'ਚ ਯਕੀਨ ਰੱਖਦੇ ਹੋ। ਤੁਹਾਨੂੰ ਇਹ ਦੱਸਣ ਲਈ ਕਈ ਲੋਕਾਂ ਨੇ ਜਾਣ ਗੁਆਈ ਅਤੇ ਕਈਆਂ ਨੇ ਕਵਿਤਾਵਾਂ ਲਿਖੀਆਂ। ਮੇਰੇ ਵੇਲਿਆਂ 'ਚ ਕਵਿਤਾ ਲਿਖਣਾ ਮਰਦ ਨੂੰ ਔਰਤ ਨਾਲ ਪਿਆਰ ਕਰਨਾ ਸਿਖਾਉਂਦਾ ਸੀ। ਮੇਰੀ ਧੀਏ, ਜਦ ਸਾਨੂੰ ਕੋਈ ਮਰਦ ਚੰਗਾ ਲੱਗਦਾ ਏ ਤਾਂ ਅਸੀਂ ਉਹਦੇ ਕੋਲ ਆਪਣਾ ਸੁਨੇਹਾ ਘੱਲਦੀਆਂ ਏ। ਜਦੋਂ ਪਿਆਰ ਦੀ ਨਵੀਂ ਤਰੰਗ ਸਾਡੇ ਮਨ 'ਚ ਉੱਠਦੀ ਏ ਤਾਂ ਪਹਿਲੇ ਪ੍ਰੇਮੀ ਤੋਂ ਪਾਸੇ ਹੁਣ ਤੱਕ ਤਰਾਉਂਦੀਆਂ ਨਹੀਂ ਸੀ। ਸਾਡੇ ਕੋਲ ਦੋਵਾਂ ਨੂੰ ਆਪਣੇ ਪਿਆਰ ਨਾਲ ਰੱਖਣ ਦੀ ਵਿਵਸਥਾ ਵੀ ਸੀ। ਬਜ਼ੁਰਗ ਦੇ ਚਿਹਰੇ 'ਤੇ ਗੂੜ ਮੁਸਕਾਨ ਦੀ ਲਹਿਰ ਦੌੜ ਉੱਠੀ ਅਤੇ ਉਹਦੀਆਂ ਅੱਖਾਂ 'ਚ ਚਮਕ ਸਾਫ਼ ਨਜ਼ਰ ਆਉਣ ਲੱਗ ਪਈ। ਇੱਦਾਂ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਹੋਰ ਹੀ ਮਿੱਟੀ ਦੀ ਬਣੀ ਹੋਵੇ, ਜਿਹੜੇ ਉਹਨਾਂ ਸ਼ਾਸਕਾਂ ਵਾਂਗ ਰਹਿੰਦੇ ਹੋਣ ਜਿਨ੍ਹਾਂ ਲਈ ਸਧਾਰਨ ਰੋਕਾਂ ਜਾਂ ਨਿਯਮ ਨਾ ਬਣੇ ਹੋਣ। ਕੁੜੀ ਦਾ ਰੰਗ ਬੱਗਾ ਹੋ ਗਿਆ ਅਤੇ ਉਹ ਕੰਬਦੀ ਆਵਾਜ਼ 'ਚ ਬੋਲੀ, ਮਤਲਬ ਉਦੋਂ ਔਰਤਾਂ ਮਰਿਆਦਾ ਰਹਿਤ ਹੁੰਦੀਆਂ ਸੀ? ਇਹ ਸੁਣ ਕੇ ਬਜ਼ੁਰਗ ਨੇ ਮੁਸਕਰਾਉਣਾ ਬੰਦ ਕਰ ਦਿੱਤਾ। ਇੱਦਾਂ ਲੱਗਦਾ ਸੀ ਜਿੱਦਾਂ ਬਜ਼ੁਰਗ ਨੇ ਆਪਣੀ ਆਤਮਾ 'ਚ ਵਾਲਤੇਅਰ ਦੀ ਵਿਡੰਬਣਾ ਅਤੇ ਰੂਸੋ ਦੀ ਦਾਰਸ਼ਨਿਕਤਾ ਨੂੰ ਸਮਾ ਰੱਖਿਆ ਹੋਵੇ। ਉਹ ਬੋਲੀ, ਮਰਿਆਦਾ ਰਹਿਤ, ਮਰਿਆਦਾ ਰਹਿਤ ਇਸ ਲਈ ਕਿ ਅਸੀਂ ਪਿਆਰ ਕਰਕੇ ਉਹਨੂੰ ਸਵੀਕਾਰ ਕਰਨ ਦੀ ਹਿੰਮਤ ਰੱਖਦੀਆਂ ਸਾਂ ਅਤੇ ਇਸ ਨੂੰ ਉਤਸ਼ਾਹਿਤ ਕਰਦੀਆਂ ਸੀ। ਮੇਰੀ ਇਹ ਬੱਚੀਏ, ਜੇ ਉਸ ਸਮੇਂ ਫਰਾਂਸ ਦੀਆਂ ਮਹਾਨ ਔਰਤਾਂ ਦੇ ਪ੍ਰੇਮੀ ਨਹੀਂ ਸੁਣਦੇ ਸੀ ਤਾਂ ਸਮੁੱਚੇ ਦਰਬਾਰੀ ਉਹਨਾਂ ਦਾ ਮਜ਼ਾਕ ਉਡਾਉਂਦੇ ਸੀ। ਜੋ ਕੁਝ ਵੱਖਰਾ ਜੀਵਨ ਜਿਉਂਦੀਆਂ ਸਨ ਉਹਨਾਂ ਲਈ ਮੱਠ ਸਨ। ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਪਤੀ ਸਾਰੀ ਉਮਰ ਤੁਹਾਨੂੰ ਹੀ ਪਿਆਰ ਕਰਦੇ ਰਹਿਣਗੇ? ਇਹ ਹੋ ਵੀ ਸਕਦਾ ਹੈ, ਪਰ ਮੈਂ ਤੈਨੂੰ ਦੱਸਦੀ ਹਾਂ ਕਿ ਸਮਾਜ ਦੀ ਹੋਂਦ ਲਈ ਵਿਆਹ ਜ਼ਰੂਰੀ ਹੈ, ਪਰ ਇਹ ਸਾਡੀ ਜਾਤੀ ਦੇ ਸੁਭਾਅ ਵਿੱਚ ਨਹੀਂ। ਸਮਝੀ, ਜੀਵਨ 'ਚ ਜੇ ਕੋਈ ਖੂਬਸੂਰਤ ਚੀਜ਼ ਹੈ ਤਾਂ ਉਹ ਹੈ ਪਿਆਰ। ਤੂੰ ਉਸਨੂੰ ਗਲਤ ਕਿਵੇਂ ਸਮਝ ਸਕਦੀ ਹੈ? ਤੁਸੀਂ ਕਿਵੇਂ ਇਸ ਨੂੰ ਭ੍ਰਸ਼ਟ ਕਰ ਸਕਦੇ ਹੋ? ਤੁਸੀਂ ਇਸ ਨੂੰ ਕਿਸੇ ਰਸਮ ਜਾਂ ਸੰਸਕਾਰ ਵਾਂਗ ਕਿੱਦਾਂ ਲੈ ਸਕਦੇ ਹੋ ਜਾਂ ਆਪਣੇ ਕੱਪੜੇ ਖਰੀਦਣ ਵਾਂਗ ਕਿਵੇਂ ਮੰਨ ਸਕਦੇ ਹੋ? ਕੁੜੀ ਨੇ ਦਾਦੀ ਦੇ ਕੰਮ ਦੇ ਹੱਥ ਨੂੰ ਫੜਿਆ ਅਤੇ ਕਿਹਾ, ਦਾਦੀ ਮਾਂ, ਰੱਬ ਦਾ ਵਾਸਤਾ, ਚੁੱਪ ਹੋ ਜਾਓ, ਬਸ ਹੁਣ ਹੋਰ ਨਹੀਂ। ਉਹ ਆਪਣੇ ਗੋਡਿਆਂ ਭਾਰ ਝੁਕੀ ਅਤੇ ਰੱਬ ਨੂੰ ਪ੍ਰਾਰਥਨਾ ਕਰਨ ਲੱਗੀ ਕਿ ਉਹਨੂੰ ਸਿਰਫ ਇੱਕ ਗਹਿਰਾ ਅਤੇ ਅਮਰ ਪ੍ਰੇਮ ਦਾ ਆਸ਼ੀਰਵਾਦ ਦੇਵੇ, ਅਜਿਹਾ ਪਿਆਰ ਜੋ ਆਧੁਨਿਕ ਕਵੀਆਂ ਦਾ ਆਦਰਸ਼ ਹੈ।
ਦਾਦੀ ਨੇ ਬੜੇ ਪਿਆਰ ਨਾਲ ਉਹਦਾ ਮੱਥਾ ਚੁੰਮਿਆ ਤੇ ਬੜੇ ਆਤਮ ਵਿਸ਼ਵਾਸ ਨਾਲ ਬੋਲੀ, ਸਾਵਧਾਨ ਮੇਰੀ ਪਿਆਰੀ ਬੱਚੀ, ਜੇ ਤੂੰ ਇਹਨਾਂ ਮੂਰਖਤਾ ਭਰੀਆਂ ਗੱਲਾਂ ਵਿੱਚ ਯਕੀਨ ਕਰੇਂਗੀ ਤਾਂ ਤਾ ਉਮਰ ਦੁਖੀ ਰਹੇਗੀ।